ये जी समाध बनी है ये बाबा आसा राम की समाध है। आसा राम अनपढ़ता जी, अनपढ़ता ने बामना ते कथावां सुनिया, भागवत पुराण, बाकी यो महाभारत, शिव पुराण, यानी जिन्ने भी ग्रंथ हैं गुरु ग्रंथ साहिब की ने सारी बाणी तैयार करी है। पहली अखाड़े के बीच जी 10-20 बंदे हुए, दूसरा अखाड़ा लग्या 20-50 हो गए। एक दिन ऐसा अखाड़ा लग्या जी इत्थे जिन्ना लंगर पक्या वादा भी पूरा नहीं होया। एक जिहड़ी समाध बनी है जी, इसका इत्थे खेत था बाबे आसा राम का, एक खेत था। अच्छा, खेती करा था उसने भी जिंदगी के बीच कोई पैसा नहीं लिया। इसके कारण ये सारा कट हुंदा है जी, दुनिया इत्थे इन्हू पूजदी है, कई की सुखा भी बार आंदिया है। भगत जी सुरगवास होने वाले थे, उन्होंने अपने भतीजे को बुला के ना इत्थे मंग पाई दी समाध की, कि मेरी जिहड़ी राख है ना डंगरां दे ठाणां कोल, मेरी कि समाध बना दे। उस कारण इत्थे समाध बनाई है। इत्थे दुनिया सारे पासे की दुनिया आ रही है, सब की सुखां बारामां जी। हाँ जी, साड़ियाँ भी इच्छा बहुत पूरिया होंगे जी, जो भी इतों जाता जी वह खाली नहीं जाता, जो भी मर्यादा मंगता ना बाबा जी वो झोली पा के भेजते ने। किरणा पै गई सूरज दी आके जी, उसे बागत झुंडा दे झुंड तुर पी, मातरा माता गुजरी नू देन बधाई है जी। साहब जाते दा देख लिया रूप जिसने, शोभा मंडली मां बैठ गाई है जी। ऐसा बच्चा ना अगे कोई देखिया है, जी दे रूप दी मिची दुहाई है जी। आसा राम कहंदा सिरदा करन लगी, जेड़ी सुनी मैं गार सा गाई है जी। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦਸਤਾਵੇਜ਼ ਉੱਤੇ ਅੱਜ ਅਸੀਂ ਸਭ ਨੂੰ ਦਿਖਾਉਂਦੇ ਹਾਂ ਕਿ ਜੋ ਸਦੀਆਂ ਤੋਂ ਚੱਲ ਰਹੀਆਂ ਲੋਕ ਕਥਾਵਾਂ ਕਿਵੇਂ ਜਿੰਦਾ ਰਹਿੰਦੀਆਂ ਨੇ। ਜੀ ਹਾਂ, ਇਸ ਭਾਰਤ ਦੇ ਵਿੱਚ ਲੋਕ ਕਥਾਵਾਂ ਅੱਜ ਵੀ ਜੀਵਤ ਨੇ। ਜੇਕਰ ਗੱਲ ਕਰੀਏ, ਚਾਹੇ ਕੋਈ ਕਾਲਪਨਿਕ ਮੰਨੇ, ਚਾਹੇ ਕੋਈ ਇਹਨਾਂ ਨੂੰ ਰੀਅਲ ਦੇ ਵਿੱਚ ਮੰਨੇ, ਪਰ ਇਹ ਅੱਜ ਵੀ ਜਿਉਂਦਾ ਨੇ। ਇਸਦੀ ਤਾਜ਼ਾ ਜਾਣਕਾਰੀ ਸਾਡੇ ਨਾਲ ਦੇਣਗੇ ਸਾਡੇ ਨਾਲ ਸਮਾਜ ਦੇ ਜੁੜੇ ਹੋਏ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ ਤੁਹਾਡਾ ਨਾਮ? ਚਰਨ ਸਿੰਘ ਜੀ। ਚਰਨ ਸਿੰਘ ਜੀ, ਬਾਬਾ ਜੀ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ, ਜਿਹੜੀ ਇਹ ਸਮਾਧ ਬਣੀ ਹੋਈ ਹੈ, ਸਮਾਧ ਦਾ ਇਤਿਹਾਸ ਕੀ ਹੈ ਅਤੇ ਕਿੰਨਾ ਕੁ ਪੁਰਾਣਾ ਹੈ? ਇਹ ਜੀ ਜਿਹੜੀ ਸਮਾਧ ਬਣੀ ਹੈ ਇਹ ਬਾਬਾ ਆਸਾ ਰਾਮ ਦੀ ਸਮਾਧ ਹੈ। ਆਸਾ ਰਾਮ ਅਨਪੜ੍ਹਤਾ ਜੀ, ਅਨਪੜ੍ਹਤਾ ਨੇ ਬਾਹਮਣਾਂ 'ਤੇ ਕਥਾਵਾਂ ਸੁਣੀਆਂ, ਭਾਗਵਤ ਪੁਰਾਣ, ਬਾਕੀ ਯੋ ਮਹਾਭਾਰਤ, ਸ਼ਿਵ ਪੁਰਾਣ, ਯਾਨੀ ਜਿੰਨੇ ਵੀ ਗ੍ਰੰਥ ਹੈ ਗੁਰੂ ਗ੍ਰੰਥ ਸਾਹਿਬ ਕੀ ਵੀ ਉਹਨੇ ਸਾਰੀ ਬਾਣੀ ਤਿਆਰ ਕਰੀ ਹੈ। ਬਾਕੀ ਉਸਕੇ ਫਿਰ ਦੋ ਚੇਲੇ ਹੋਏ ਜੀ, ਜਿਸ ਕਾ ਨਾਂ ਹੈ ਨਥਾ ਰਾਮ, ਇੱਕ ਕਾ ਨਾਂ ਹੈ ਪੂਰਨ ਰਾਮ। ਉਹਨਾਂ ਨੇ ਵੀ ਕਦੀ ਜ਼ਿੰਦਗੀ ਦੇ ਵਿੱਚ ਪੈਸਾ ਨਹੀਂ ਲਿਆ ਖਾੜੇ ਦੇ ਵਿੱਚ। ਬਾਕੀ ਉਸ ਤੋਂ ਬਾਅਦ ਫਿਰ ਪੂਰਨ ਰਾਮ ਦਾ ਚੇਲਾ ਮੈਂ ਹੋਇਆ, ਮੈਨੂੰ ਹੋ ਗਿਆ ਜੀ 35-40 ਸਾਲ ਗਾਂਦੇ ਨੂੰ, ਮੈਂ ਵੀ ਪੈਸਾ ਨਹੀਂ ਲੈਂਦਾ ਹੋਇਆ। ਅੱਛਾ ਜੀ, ਇਹ ਜਿਹੜਾ ਆਪਣਾ ਗਾਉਣ ਸਾ ਨਾ, ਇਹ ਸਮਾਪਤੀ ਲੱਗਿਆ ਤਾ ਹੁਣ, ਇਸ ਕਰਕੇ ਮੈਂ ਆਪਣੇ ਗੁਰੂ ਤੋਂ ਪਹਿਲਾਂ ਸਿੱਖਿਆ ਹੋਇਆ ਤਾ, ਮੈਂ ਕਿਹਾ ਵੀ ਸਾਡਾ ਤਾਂ ਗਾਉਣ ਚਲਿਆ ਗਿਆ। ਫਿਰ ਜੀ ਸਮਾਧ ਭਰੇ ਪਹਿਲਾਂ ਅਖਾੜੇ ਲਾਉਣੇ ਮੈਂ ਸ਼ੁਰੂ ਕਰਦੇ। ਪਹਿਲੀ ਅਖਾੜੇ ਦੇ ਵਿੱਚ ਜੀ 10-20 ਬੰਦੇ ਹੋਏ, ਦੂਸਰਾ ਅਖਾੜਾ ਲੱਗਿਆ 20-50 ਹੋ ਗਏ। ਇੱਕ ਦਿਨ ਐਸਾ ਅਖਾੜਾ ਲੱਗਿਆ ਜੀ ਇੱਥੇ ਜਿੰਨਾ ਲੰਗਰ ਪੱਕਿਆ ਵਾਦਾ ਉਹ ਵੀ ਪੂਰਾ ਨਹੀਂ ਹੋਇਆ। ਅੱਛਾ ਜੀ, ਦੂਸਰੀ ਗੱਲ ਐਂ ਹੈ, ਆਪਾਂ ਕਦੀ ਕੋਈ ਗੰਦਾ ਲਿਫਾਜ਼ ਨਹੀਂ ਕਰਦੇ ਹੈ। ਇੱਕ ਆਪਣੀ ਫੈਮਿਲੀ ਜਿੰਨੀ ਹੈ ਸਾਰੀ ਇਕੱਠੀ ਹੋ ਗਏ ਬੈਠ ਜਾਓ, ਆਪਾਂ ਸਾਰੀ ਰਾਤ ਗਾਉਂਗੇ, ਕੋਈ ਹਰਕਤ ਨਹੀਂ ਆਉਣੀ ਚਾਹੀਦੀ। ਦੂਸਰੀ ਗੱਲ ਹੈ ਜੀ, ਇਹ ਮੈਨੇ ਆਪਣਾ ਚੇਲਾ ਬਣਾਇਆ, ਇੱਕ ਆ ਬਾਬਾ ਜੀ ਉਹ ਵੀ ਗਾਇਕ ਰਹਿਤਾ ਨਥਾ ਰਾਮ, ਇਹ ਹੁਣ ਗਾਣ ਲੱਗ ਗਿਆ। ਅਤੇ ਬਾਬਾ ਜੀ ਦੂਜੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਵਾਂਗੀ, ਜੋ ਇੱਥੇ ਮਤਲਬ ਸਮਾਧ ਬਣੀ ਹੋਈ ਹੈ, ਇਸਦੀ ਮਹੱਤਤਾ ਕਿੰਨੀ ਕੁ ਹੈ ਅਤੇ ਕਿੰਨੀ ਜ਼ਿਆਦਾ ਇੱਥੇ ਮੰਨੀ ਜਾਂਦੀ ਹੈ? ਇਹ ਜਿਹੜੀ ਸਮਾਧ ਬਣੀ ਹੈ ਜੀ,
इस का इत्था खेत था बाबे आसा राम का, एक खेत था। अच्छा खेती करा था, उसने भी जिंदगी के बीच कोई पैसा नहीं लिया है। इसके कारण ये सारा कट होंदा है जी, दुनिया इत्थे इन्हें पूजदी है। कई एक ही सुखा भी बार आंदियां है, कोई दुखिया बंदा अपनी सुख सुख ले वो की पूरी हो। जिस टाइम पे भी तुम्हें भगत जी सुरगवास होने वाले थे, उन्होंने अपने भतीजे को बुला के ना इत्थे मंग पाई थी समाधि की कि मेरी जिहड़ी राख है ना डंगरां हेठां रुले, मेरी कि समाधि बना दो। उस कारण इत्थे समाधि बनाई है। इत्थे दुनिया सारे पासे की दुनिया आ रही है, सब की सुखा बारावां जी। इत्थे गल करिए जेकर बाबा जी दे जो पैरोकार आते हैं, सुने कि काफ़ी दूर दूर तो आते हैं, वो सिर्फ सिख संगत ने या फिर सारे धर्म के आते हैं? वो सुनने वास्ते आते हैं जी, दूर दूर से सारे सारे धर्म के हैं जी। उन्होंने बिच कोई है नहीं है भी कोई सिख है या हिंदू है, मुसलमान है, ईसाई है, कोई नहीं इदा नहीं है, सारे इकट्ठे ही हैं जी। सारे थोड़े सामने देखो प्रशादा छक रहे हैं, पंगत लगी हुई है जी। उधर ही गल करिए जेकर इस समाधि का पिछोकड़ है, जो किसी लेखककार ने इस उत्ते कोई किताब वगैरह भी लिखी है, किसने किताबा लिखी हुई है? अस 6-7 किताबा लिख के मुक्ति बंडदे हैं जी। एक केसर सिंह है जी, उन्हें 6-7 लाख के बीच किताबा छाप छपवा के जी हमें गाँव छपाया, उसके पास उन्हें अगे किताब बनाई। ओ जी किताबा असी बंडदे आ रहे हैं, 7-8 साल हो गए किताबा बंड रहे हैं। किसी किताब का नाम दस सकते हो? एक ता जी पहला भाग है, फिर दूसरा भाग है, तीसरा भाग है, पंजवा भाग है, एक 6वां भाग लिखा भाग बनाए हुए जी। बाकी तो उनके बीच कथा है जी, उनके बीच में कथा लिखी जी। हाँ जी। ते इथे वैसे से सुने के समाधि होते काफी ज्यादा गोण वगैरह भी गाए जाते ने। हाँ जी। ते ओ सानू एक कदर सर तुसी सुना के सुना। सुना जी सर। मैं सुना दी। पाटने साहिब चों एक अवतार होया, जी ने आन संभालिया हिंद नू जी। जदों जम्मिया मंदरां विच लोकू, सवे जपै ते नाम गोविंद नू जी। सिख कौम दी बन्नी मने आदे उसने, रंग जेब की भन्न के हिंड नू जी। आसा राम सरबंद जम्मिया सरबंस दानी, पता लग जो सुन के बिंद नू जी। पटने साहब चों एक अवतार होया, किथे तई मैं दस दया गा के जी। जदों जम्मिया मंदरां विच लोको, फुल बसे आकाश ते आके जी। दाई लाडू न लाड़की बिच आके, लड्डू बंडे ते थाल मां पाके जी। आसा राम कहंदा मुख चंद वर्गा, किरना पै गियां सूरज दी आके जी। उसे बागत झुंडा दे झुंड तुरपी, माता गुजरी नू देन बधाई है जी। साहब जादे दा देख लिया रूप जिसने, सोभा मंडली मां बैठ गाई है जी। ऐसा बच्चा ना अगे कोई देखिया है, जी दे रूप दी मिची दुहाई है जी। आसा राम कहंदा सिवतां करन लगी, जेड़ी सुनी मैं गारसा गाई है जी। ए गुरु साहब दा जर्म है जी। हाँ, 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 उपदेश की देना चाहते। बाबा जी ने जो समाध बनाई है संगत नू उपदेश की देना चाहते? बाबा जी की जड़ी समाधि बनाई है ना, ये संगत नू एह जा उपदेश दे ते बई आने वाला जड़ा समा ना वो गलत हो जाए। उन्हें दसिया भी एक ऐसा शहर बसना इत्थे जिसके बहुत बहुत की बनूगी। अच्छा दूसरा
ਵੀ ਜਿਹੜਾ ਇਹ ਦੁੱਧ ਹੈ ਨਾ ਇਹ ਲਫਾਫੇ ਮਾ ਪਊਗਾ ਧੀ ਭੈਣ ਕੀ ਕੋਈ ਪਛਾਣ ਨਹੀਂ ਰਹਿਣੀ ਇਹ ਉਪਦੇਸ਼ ਬਾਬਾ ਜੀ ਨੇ ਦਿਆ ਸੋ ਤੁਸੀਂ ਦੇਖਿਆ ਕਿ ਅੱਜ ਅਸੀਂ ਬਾਬਾ ਆਸਾ ਰਾਮ ਜੀ ਦੀ ਸਮਾਧ ਸੋਹਾਣਾ ਸਾਹਿਬ ਦੇ ਕੋਲ ਪਹੁੰਚੇ ਹੋਏ ਹਾਂ ਜਿੱਥੇ ਅਸੀਂ ਬਾਬਾ ਜੀ ਦੇ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਇੱਥੇ ਆਸਾ ਰਾਮ ਜੀ ਦੀ ਸਮਾਧ ਦੀ ਯਾਦ ਦੇ ਵੀ ਸਮਾਗਮ ਮਨਾਏ ਜਾਂਦੇ ਆ ਅਖਾੜਾ ਲਗਾਇਆ ਜਾਂਦਾ ਜਿਸ ਤੇ ਉੱਥੇ ਆ ਕੇ ਵੱਖ ਵੱਖ ਤਰ੍ਹਾਂ ਦੇ ਗੁਣ ਵੀ ਗਾਏ ਜਾਂਦੇ ਨੇ ਜਿਵੇਂ ਕਿ ਉਹਨਾਂ ਨੇ ਸਾਨੂੰ ਇੱਕ ਗਾ ਕੇ ਵੀ ਸੁਣਾਇਆ ਗੁਣ ਧਾਰਮਿਕ ਗੁਣ ਗਾਏ ਜਾਂਦੇ ਨੇ ਜੀ ਹਾਂ ਤੁਹਾਨੂੰ ਇਸ ਦੇ ਨਾਲ ਇੱਥੇ ਦੇ ਹੋਰ ਜਿਹੜੇ ਸ਼ਰਧਾਲੂ ਆਏ ਹੋਏ ਨੇ ਉਹਨਾਂ ਦੇ ਨਾਲ ਮਿਲਾਉਂਦੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਵਾਉਂਦੇ ਆ ਬਾਬਾ ਜੀ ਸਤਿ ਸ਼੍ਰੀ ਅਕਾਲ ਸਰ ਤੁਸੀਂ ਇੱਥੇ ਕਿੰਨਾ ਟਾਈਮ ਤੋਂ ਆ ਰਹੇ ਹੋ ਮੈਨੂੰ 10-12 ਸਾਲ ਹੋ ਗਏ ਜੀ ਤੇ ਤੁਸੀਂ ਇੱਥੇ ਆ ਕੇ ਬਾਬਾ ਜੀ ਦੇ ਕੀ ਕਰਦੇ ਹੋ ਮੈਂ ਇਹ ਸੁਣਦੇ ਹੀ ਕਥਾ ਨੇ ਬਾਬਾ ਜੀ ਜਿਹੜੇ ਲਾਮ ਤੇ ਇੱਥੇ ਮੈਂ ਸੁਣੇ ਕਿ ਸਾਰੇ ਕਹਿੰਦੇ ਨੇ ਕਿ ਇੱਥੇ ਮਨ ਚਾਹੀ ਇੱਛਾ ਪੂਰੀ ਹੁੰਦੀ ਹੈ ਉਸ ਬਾਰੇ ਤੁਹਾਡੇ ਕੀ ਕਹਿਣਾ ਹਾਂ ਜੀ ਮਨ ਚਾਹੀ ਪੁੱਛਿਆ ਜਾ ਬਾਬੇ ਮੱਥਾ ਟੇਕ ਪੂਰੀ ਹੋਆ ਜੀ ਸੋ ਤੁਸੀਂ ਸੁਣਿਆ ਜਿਵੇਂ ਇੱਥੇ ਸ਼ਰਧਾਲੂ ਵੀ ਆਏ ਹੋਏ ਨੇ ਤੇ ਇਸ ਦੇ ਨਾਲ ਨਾਲ ਉਹਨਾਂ ਨੇ ਕੀ ਕੁਝ ਦੱਸਿਆ ਉਹਨਾਂ ਨੇ ਕਿਹਾ ਕਿ ਇੱਥੇ ਮਨ ਚਾਹੀ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਇੱਥੇ ਸਾਡੇ ਨਾਲ ਕਈ ਤਰ੍ਹਾਂ ਦੀਆਂ ਬੀਬੀਆਂ ਵੀ ਬੈਠੀਆਂ ਹੋਈਆਂ ਨੇ ਜੋ ਇੱਥੇ ਅੱਜ ਸੇਵਾ ਕਰ ਰਹੀਆਂ ਨੇ ਇਹਨਾਂ ਤੋਂ ਵੀ ਇਹਨਾਂ ਦੇ ਬਾਰੇ ਪੁੱਛਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਇੱਥੇ ਤੁਸੀਂ ਕਿੰਨੇ ਟਾਈਮ ਤੋਂ ਆਉਂਦੇ ਹੋ ਅਸੀਂ ਬਹੁਤ ਸਾਲਾਂ ਤੋਂ ਆਉਂਦੇ ਹਾਂ ਜੀ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ ਤੇ ਇੱਥੇ ਜਿਹੜੇ ਸਮਾਗਮ ਹੁੰਦੇ ਨੇ ਇਸ ਬਾਰੇ ਥੋੜੀ ਜਾਣਕਾਰੀ ਦਿਓ ਸਮਾਗਮ ਬਾਰੇ ਤਾਂ ਭਾਜੀ ਵੀ ਜੋ ਵੀ ਬਾਬਾ ਜੀ ਪਹਿਲਾਂ ਕਹਿ ਗਏ ਨਾ ਬਹੁਤ ਸਾਲ ਪੁਰਾਣੀਆਂ ਗੱਲਾਂ ਉਹ ਸਾਰੀਆਂ ਹੁਣ ਇਸ ਟਾਈਮ ਪੂਰੀਆਂ ਹੋ ਰਹੀਆਂ ਨੇ ਬਾਬਾ ਜੀ ਨੇ ਕਿਹਾ ਸੀ ਵੀ ਪੈਕਟ ਦੇ ਵਿੱਚ ਦੁੱਧ ਆਇਆ ਕਰੂਗਾ ਆਪਣੇ ਤਾਂ ਉਹ ਗੱਲਾਂ ਜੋ ਵੀ ਉਹ ਕਹਿ ਗਏ ਇਕੱਲਾ ਇਕੱਲਾ ਬੋਲ ਉਹਨਾਂ ਦਾ ਹੁਣ ਇਸ ਟਾਈਮ ਪੂਰਾ ਹੋ ਰਿਹਾ ਜੀ ਤੇ ਬਾਬਾ ਜੀ ਦੇ ਤੁਸੀਂ ਕਹਿੰਦੇ ਅਸੀਂ ਸੁਣਿਆ ਕਿ ਜਿਹੜੇ ਇੱਥੇ ਜਿਨ੍ਹਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਉਹ ਆਪਣੇ ਘਰ ਅਖਾੜਾ ਲਵਾਉਂਦੇ ਨੇ ਕਿ ਤੁਹਾਡੀ ਵੀ ਅਜਿਹੀ ਕੋਈ ਇੱਛਾ ਪੂਰੀ ਹੋਈ ਹੈ ਹਾਂਜੀ ਸਾਡੀਆਂ ਵੀ ਇੱਛਾ ਬਹੁਤ ਪੂਰੀਆਂ ਹੋਈਆਂ ਜੀ ਜੋ ਵੀ ਇੱਥੋਂ ਜਾਂਦਾ ਜੀ ਉਹ ਖਾਲੀ ਨਹੀਂ ਜਾਂਦਾ ਜੋ ਵੀ ਮਰਿਆਦਾ ਮੰਗਦਾ ਨਾ ਬਾਬਾ ਜੀ ਉਹਦੀ ਝੋਲੀ ਪਾ ਕੇ ਭੇਜਦੇ ਨੇ ਜੀ ਸੋ ਤੁਸੀਂ ਸੁਣਿਆ ਕਿ ਇੱਥੇ ਦੇ ਜਿਹੜੇ ਪੈਰੋਕਾਰ ਆਉਂਦੇ ਨੇ ਜਿਹੜੇ ਸ਼ਰਧਾਲੂ ਆਉਂਦੇ ਨੇ ਕਾਫੀ ਜ਼ਿਆਦਾ ਮਹੱਤਤਾ ਦੇ ਨੇ ਜਿਵੇਂ ਕਿ ਮੈਂ ਪਹਿਲੇ ਹੀ ਕਿਹਾ ਪੰਜਾਬ ਲੋਕ ਕਥਾਵਾਂ ਕਾਫੀ ਜ਼ਿਆਦਾ ਚਰਚਿਤ ਨੇ ਅੱਜ ਦੇ ਸਮੇਂ ਤੋਂ ਨਹੀਂ ਪੁਰਾਤਨ ਸਮੇਂ ਤੋਂ ਚਰਚਿਤ ਨੇ ਪਰ ਕਿਤੇ ਨਾ ਕਿਤੇ ਛੁੱਪ ਜਾਂਦੀਆਂ ਨੇ ਅੱਜ ਤੁਹਾਨੂੰ ਅਸੀਂ ਉਸੇ ਜਗ੍ਹਾਵਾਂ 'ਤੇ ਆਏ ਹਾਂ ਜਿੱਥੇ ਕਥਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਅਤੇ ਤੁਹਾਨੂੰ ਪੁਰਾਤਨ ਸਮੇਂ ਦੀ ਯਾਦ ਆਏਗੀ ਧੰਨਵਾਦ